ਨੱਚਦੀ ਦੇ ਮੇਰੇ ਨੱਚਦੀ ਦੇ ਸ਼ਾਵਾ ਨੱਚਦੀ ਦੇ ਮੇਰੇ ਨੱਚਦੀ ਦੇ ਖੁੱਲ ਗਏ ਬਾਹਰ ਭਾਬੀ ਮੇਰੀ ਜਿੱਤ ਕਰ ਦੇ ਮੇਰੇ ਨੱਚਦੀ ਦੇ ਖੁੱਲ ਗਏ ਬਾਹਰ ਭਾਬੀ ਮੇਰੀ ਜਿੱਤ ਕਰ ਦੇ परिवार वाले ऐदा गल्लां करदे सीगे और उन्हां दे अंदर भी खिच पवे भी असीं भी ऐदे बैठीए क्योंकि खुशियां बहुत हुंदियां सी। हुण कल्ले कल्ले कमरे विच अपने अपने विच बच्चे बैठे उत्थे खाणा खा लिया फोन ते गल्लां कर लिया कम्म ते चले गए आ गए परिवार वाले भी बहुत चंगे होंगे उन्होंने अज बच्चे डिप्रेशन च इसे करके जा रहे ने क्योंकि वह परिवार च बहिंदे नहीं है जिवें हुण इस फिल्म दे विच दिखाया गया बच्चे ने गलती की है तो परिवार सारा नाल सी ना उन्हें बचा भी लिया तो उन्हें सीधे रस्ते भी पा लिया हुण उन्हें कोई डर नहीं रहा। इस करके जिहड़ा अज दा जिहड़ा समा अज बच्चों का वह डिप्रैशन जाण दा कारण ही यही है कि हुण परिवार इकट्ठे नहीं रहिंदे है। मीडिया वाले नूं मैं असीं सारे मीडिया वाले दा भी धन्नवाद करते हैं क्योंकि असीं जिहड़ी कोशिश कीती सीगी कि अपनी विरासत नूं अपनी हैरीटेज नूं कितना बचाउणा आ उहदा इक संदेशा देण दी कोशिश कीती आ मुहब्बत कितना वंडनी आ उहदा इक संदेशा देण दी कोशिश कीती आ साडे अपने घर रिश्तों के कि असी दूर हो गए हाँ वो सारा कुछ असी एक फिल्म के बना के इको कॉन्सैप्ट एक कहानी के किन्ने सारिया चीज़ा कट्ठिया करके एंटरटेनमेंट भी किया और संदेशा भी दिता है। हम सारे मीडिया की रिस्पोंसीबिलिटी आ कि वो चंगे सिनेमे सपोर्ट करने के वास्ते इस फिल्म के बारे अपने वालों क्योंकि बहुत सारे मीडिया इदा भी होंगे जिन्होंने असी हायर भी नहीं किया हों पर अगर कोई चंकी चीज़ वास्ते मेरे बहुत सारे वीर इदा के भी आए आ ऐसे ऐद वो चैनल भी है। सो सारे मीडिया को बेनती है कि चंगा संदेशा अगर तुहानू अंदरों लगा होया आ किसी हायर किया या नहीं किया बाद की गल आ पर अगर तुहानू कॉन्सैप्ट चंगा लगा साडी फिल्म चंगी लगी आ इहनू दुनिया तक पहुँचा दिओ सो मेरी इन्नी क बेनती है बाकी गल्लां सारियां ना कर ही लैणियां। सिमरन भाजी जिहड़ी तुहाडी मूवी है ना जी इस सच दे बहुत नेड़े जी सच दे बहुत नेड़े है क्योंकि मैं सारे कंट्रीज दे विच घूम के आया और मैं देखदा साडी इक अपनी भैन उत्थे गई हुई है जिवें अज साडे परिवार की गल इहदे विच मूवी दे विच हो रही सी वो भी हर रोज़ मैनू रोक के फोन करती है कि मेरे देख लै मैं बड़ी तंग मैं कहा गई तो बड़ी खुश सी कहिंदी हाँ पर गई बहुत खुश सी हुण मैं बड़ी तंग मैं बहुत बुरी तरह फस गई हाँ बट मैं कहूँगा ये जिहड़ी मूवी है ये साडी सारी फैमिली नूं देखनी चाहिए है यंगस्टर नूं भी देखनी चाहिए है साडे बजुर्गों नूं भी देखनी चाहिए है ताकि सानूं एक अच्छा मैसेज इस मूवी दे विचों मिलदा है सानूं सीखण नूं कुछ मिलदा है। वैसे बहुत अच्छा कंसेप्ट है फिरोज जी 35 साल मैं भी उहो जिहड़ा उत्थे दा ना सारा ਠੰਡਾ ਕੇ ਆਇਆ ਹੱਡਾ ਜੀ 35 ਸਾਲ ਮੈਂ ਰਿਹਾ ਮੇਰੇ ਮੈਨੂੰ 12-14 ਸਾਲ ਬਾਅਦ ਪਹਿਲੀ ਵਾਰੀ ਗ੍ਰੀਨ ਕਾਰਡ ਮਿਲਿਆ ਸੀ ਪੰਜਾਬ ਆਉਣ ਦਾ ਔਰ ਮੈਨੂੰ ਪਤਾ ਕਿ ਮੇਰੀ ਕਿੰਨੀ ਤੜਪ ਸੀ ਕਿ ਮੈਂ ਆਪਣੇ ਪਿੰਡ ਜਾਵਾਂ ਆਪਣੇ ਡੈਡ ਨੂੰ ਮਿਲਾਂ ਮਾਮ ਨੂੰ ਮਿਲਾਂ ਹੈ ਨਾ ਵਿਰਾਸਤ ਨਾਲ ਵਿਰਾਸਤ ਨੂੰ ਮਿਲਾਂ ਵਿਰਸੇ ਨੂੰ ਮਿਲਾਂ ਭਾਵੇਂ ਇਹਦੇ 'ਚ ਐਕਟਿੰਗ ਮੈਂ ਹੋਰ ਹੀ ਤਰ੍ਹਾਂ ਦੀ ਕੀਤੀ ਆ पुष्पा माता इन्हां दे घर दे विच सांभियां पईआं ओह इन्हां दे घर सोचिआ कि रोपड़ तो आया ओह सियाकल दा समान आ सारा ते साडी हां जी साडी फिल्म जिहड़ी ना जिहड़ी निकल गए बिल्कुल हाँ जी असीं कोशिश की है जी साडे वल्लों तां कोशिश आ वी विरासत नूं संभालण दी और इहदे विच जिहड़ा इक सब तों वड्डा संदेश क्योंकि जिहड़ा सिनेमा हुंदा ना मैं कहिंदा मुहब्बतां वंडण वाला आ प्यार वंडण वाला आ
पर अज असी सिनेमे का जिहड़ा उन्नू भी असी गंदला करके तो अं अज नफरत वंड रहे हैं पग्गा बन के ही वह बाबे नानक की धरती मुरदाबाद कह रहे हैं। ये असी संदेश यही दिता कि उस धरती नफरत करन तो पहलों 100 बार सोचिया करो कि बाबे नानक ने अख खोली भी उत्थे सी ते मीची भी उत्थे सी। सो ये मुहब्बत वंडन की कहानी आ, प्यार वंडन की कहानी आ, नफरतों की नहीं जी। हाँ जी, सो हूँ साड़ी गुजारिश है सारे अगे के राजी हाँ नहीं मोदिया तंदा गाना पूरी फिल्म दे विच गाना चल रहा है ਉਹ ਰੈਵ ਨੇ ਗਾਇਆ ਬਹੁਤ ਸੋਹਣਾ ਗਾਇਆ ਲਿਖਿਆ ਇਹ ਪਿੱਛੇ ਇਹਨਾਂ ਦੇ ਚਾਚਾ ਜੀ ਖੜੇ ਨੇ ਜਿਹੜਾ ਕੱਪਾ ਦਿਓ ਸੀਗਾ ਇਹਦੇ ਨੀਤ ਮੀਤ ਨੇ ਲਿਖਿਆ ਇਹਦੇ ਚ ਚਾਚਾ ਭਤੀਜਾ ਤੇ ਭੂਆ ਭਤੀਜਾ ਆਏ ਹਾਏ ਮਾਂ ਪੁੱਤ ਇੱਧਰ ਸਾਡਾ ਵੀਰ ਭੈਣ ਭਰਾ ਫਿਰੋਜ਼ ਖਾਨ ਜੀ ਨੇ ਬਹੁਤ ਸੋਹਣਾ ਗਾਣਾ ਗਾਇਆ ਉਹ ਵੀ ਸਾਡੀ ਵਿਰਾਸਤ ਹੈ ਸਾਰੀ ਤੁਸੀਂ ਗਾਣਾ ਸੁਣਦੇ ਹੋ ਨਾ ਸਾਰਿਆਂ ਨੂੰ ਪੁਰਾਣੀ ਯਾਦ ਆ ਜਾਂਦੀ ਹੈ ਤੇ ਸਾਰੇ ਗਾਣੇ ਦੀ ਆਡੀਓ ਰਿਲੀਜ਼ ਕਰ ਦਿਓ ਜੀ ਹਾਂ ਪੂਰਾ ਕਰ ਦਿਓ ਹੁਣ ਸਾਰੇ ਅੰਤਰੇ ਕੱਢ ਦਿਓ ਜੀ ਸਾਰੇ ਕਾ ਸਾਰਾ ਕਰ ਦਿਓ ਜਿਹੜੇ 35 36 ਅੰਤਰੇ ਮੈਂ ਗਾ ਰਿਹਾ 35 ਅੰਤਰੇ ਗਾਏ ਨੇ ਰਿਪੀਟ ਕਰ ਕਰਕੇ ਸੱਚੀ ਸਾਹਿਬ ਫਿਲਮ ਦੇ ਗਾਣੇ ਮਿਊਜ਼ਿਕ ਬਹੁਤ ਸੋਹਣਾ ਹੈ ਤੇ ਟਾਈਟਲ ਸੌਂਗ ਨੇ ਲਾਪ ਨੇ ਤੇ ਮੈਂ ਗਾਇਆ ਹੈ ਕਿਉਂ ਇਹ ਲੱਗੀ ਸੀ ਕਿਉਂ ਸੁਣਾ ਦੋ ਹਾਂ ਚਲ ਸੁਣਾ ਪਿੰਡ ਅਮਰੀਕਾ ਆ ਗਈ ਇਹਨੇ ਇੱਥੇ ਆ ਰਹੀ ਨਹੀਂ ਆਵਾਜ਼ ਬੁਲੰਦ ਬਹੁਤ ਹੈ ਤਾੜੀਆਂ ਹੀ ਮਾਰ ਰਹੀ ਅਸੀਂ ਇੱਥੇ ਹੋ ਜਾਣਾ ਥੋੜਾ ਜਿਹਾ ਸਰਦੂਲ ਸਾਹਿਬ ਤਾਂ ਥੋੜਾ ਬਹੁਤ ਕੱਢਦਾ ਹੈਗਾ ਹੀ ਹੈ ਇੰਨੇ ਕਾ ਬੁਲੰਦ ਹੈ ਬਾਬਾ ਓਏ ਥੋੜਾ ਬਹੁਤ ਹੈ ਸਾਰਾ ਹੀ ਸੋਹਣਾ ਮੁਲਕਾਂ ਚ ਮੁਲਕ ਆਬਾਦ ਆ ਗਿਆ ਮੁਲਕਾਂ ਚ ਮੁਲਕ ਆਬਾਦ ਆ ਗਿਆ ਵੇਖਿਆ ਕਿ ਅਮਰੀਕਾ ਚ ਆਕੇ ਅਮਰੀਕਾ ਚ ਸਵਾਦ ਆ ਗਿਆ ਨਹੀਂ ਵੇਖ ਆ ਗਿਆ ਅਮਰੀਕਾ ਆਕੇ ਅਮਰੀਕਾ ਚ ਸਵਾਦ ਆ ਗਿਆ ਨਹੀਂ ਪਿੰਡ ਆਕੇ ਅਮਰੀਕਾ ਚ ਸਵਾਦ ਆ ਗਿਆ ਨਹੀਂ ਪਿੰਡ ਆਕੇ ਅਮਰੀਕਾ ਉਹ ਇੱਕ ਗੋਰੀ ਮਿਲੀ ਜਿਹਦੇ ਭੂਰੇ ਵਾਲ ਸੀ ਮੈਨੂੰ ਵੇਖ ਕਹਿੰਦੀ ਸਤਿ ਸ੍ਰੀ ਅਕਾਲ ਜੀ ਉਹ ਗੋਰੇ ਬੋਲਦੇ ਪੰਜਾਬੀ ਕੀ ਪੰਜਾਬ ਆ ਗਿਆ ਬੋਲਦੇ ਪੰਜਾਬੀ ਕੀ ਪੰਜਾਬ ਆ ਗਿਆ ਵੇਖ ਆਕੇ ਅਮਰੀਕਾ ਚ ਆਕੇ ਅਮਰੀਕਾ ਚ ਸਵਾਦ ਆ ਗਿਆ ਨੀ ਸੱਚੇ ਆਕੇ ਅਮਰੀਕਾ ਆਕੇ ਅਮਰੀਕਾ ਚ ਸਵਾਦ ਆ ਗਿਆ ਨੀ ਮਿਲੋ ਆਕੇ ਅਮਰੀਕਾ ਮੈਂ ਡਰਦਾ ਡਰਦਾ ਗਾ ਰਿਹਾ ਜੀ ਮੇਰਾ ਇਹ ਸਰ ਇਹ ਪੂਰੀ ਦੁਨੀਆ ਨੂੰ ਹਿਸਟਰੀ ਪਤਾ ਹੈ ਟਰੈਕ ਰੈਕਰਡ ਹੈ ਮੇਰਾ ਕਿ ਜਦੋਂ ਵੀ ਮੈਨੂੰ ਕੋਈ ਸਵਾਲ ਪੁੱਛਦਾ ਕਿ ਬੇਟਾ ਬਚਪਨ ਤੋਂ ਸਕੂਲ ਟਾਈਮ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਕਹਿੰਦੇ ਬੇਟਾ ਤੂੰ ਸਾਨੂੰ ਪਤਾ ਤੂੰ ਆਪਣੇ ਫਾਦਰ ਦਾ ਬਹੁਤ ਵੱਡਾ ਫੈਨ ਆ ਪਰ ਤੁਝੇ ਆਪਣੇ ਫਾਦਰ ਤੋਂ ਇਲਾਵਾ ਕਿਸੇ ਦਾ ਫੈਨ ਆ ਮੈਂ ਹਮੇਸ਼ਾ ਭਾਜੀ ਦਾ ਹੀ ਨਾਮ ਲਿਆ ਸੋ ਉਹਨਾਂ ਮੂਰੇ ਗੰਦ ਮੈਨੂੰ ਬਹੁਤ ਡਰ ਲੱਗਦਾ ਸੋ ਭਾਜੀ ਨਾ ਕਰ ਰਹੇ ਸੋ ਵੈਰੀ ਗੁੱਡ ਵਾਲਾ ਵੀ ਇੱਥੇ ਨਾ ਦੋ ਲਾਈਨਾਂ ਗਾ ਦੇ ਬਾਬਾ ਦੋ ਲਾਈਨਾਂ ਗਾ ਦੇ ਉਹ ਵਿੱਚ ਪੰਜਾਬੀ ਲਿਖਿਆ ਨਾਨਕ ਬੁੱਲੇ ਨੇ ਹਾਂ ਇਸੇ ਲਈ ਤੇ ਮੋਤੀ ਇਹਨ ਬੁੱਲੇ ਨੇ ਉਹ ਵਿੱਚ ਪੰਜਾਬੀ ਲਿਖਿਆ ਨਾਨਕ ਬੁੱਲੇ ਨੇ ਇਸੇ ਲਈ ਤੇ ਮੋਤੀ ਇਹਨ ਬੁੱਲੇ ਨੇ ਉਹ ਵਿੱਚ ਦਿਲਾਂ ਦੇ ਵਿੱਚ ਦਿਲਾਂ ਦੇ ਵਿੱਚ ਦਿਲਾਂ ਦੇ ਮਿਸ਼ਰੀ ਖੋਲ ਕੇ ਵੇਖਾਂਗਾ ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ ਮੈਂ ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ ਦੋ ਲੈਣਾ ਭਾਜੀ ਜਿਹੜੇ ਗਾਣੇ ਦੇ ਪਲੀਜ਼ ਪਲੀਜ਼ ਮੈਨੂੰ ਤਾਂ ਲੱਭਣਾ ਪੈਣਾ ਗਾਣਾ ਇੱਕ ਹੁਣ ਰੈਪ ਗਾਊਗਾ ਮੇਰੇ ਗਾਣਾ ਲਾਈਨ ਉਹਨੇ ਤਾਂ ਰੈਪ ਜ਼ਰੂਰ ਗਾਵੇ ਗਾਣਾ ਕਿਉਂਕਿ ਤੁਸੀਂ ਜਿੰਨੀ ਜਿੰਨੀ ਵਾਰੀ ਸੁਣਿਆ ਫਿਲਮ ਦੇ ਵਿੱਚ ਜਿੰਨੀ ਵਾਰੀ ਰੈਪ ਦਾ ਗਾਣਾ ਰਿਪੀਟ ਹੋਇਆ ਉਨੀ ਉਨੀ ਵਾਰ ਸਾਡੇ ਅੱਖਾਂ 'ਚ ਪਾਣੀ ਸੀਗਾ ਸੱਚੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ ਕਿ ਯਾਰ ਇਹ ਜੋ ਘਰਾਣਾ ਮੇਰੀ ਤਾਰੀਫ ਕਰ ਰਿਹਾ ਉਹ ਬਹੁਤ ਵੱਡਾ ਆਸ਼ੀਰਵਾਦ ਹੈ ਮੇਰੇ ਔਰ ਬਣਦੀ ਵੀ ਅਸੀਂ ਕੋਈ ਝੂਠੀ ਨਹੀਂ ਕਰਦੇ ਤੁਹਾਨੂੰ ਪਤਾ ਜੀ ਸੱਚੀ ਤੁਹਾਡੀ ਬਣਦੀ ਆ ਯੂਰ ਜੈਨੂਇਨ ਮੋਹਦੀਆਂ ਤੰਦਾਂ ਟੁੱਟ ਚੱਲਿਆ ਸਰਮਾਇਆ ਕੁਸ ਚੱਲਿਆ ਮੋਹਦੀਆਂ ਤੰਦਾਂ ਟੁੱਟ ਚੱਲਿਆ ਸਰਮਾਇਆ ਕੁਸ ਚੱਲਿਆ ਅੱਜ ਏਦਾਂ ਲੱਗਦਾ ਏ ਕੋਈ ਆਪਣਾ ਚੱਲਿਆ ਅੱਜ ਏਦਾਂ ਲੱਗਦਾ ਏ ਕੋਈ ਆਪਣਾ ਰਸ ਚੱਲਿਆ ਕਿਉਂ ਦੂਰੀਆਂ ਪੇਸ਼ ਪਈਆਂ ਦਿਨੇ ਸ਼ਮਾਇਆਣ ਟਈਆਂ ਅਰਮਾਨ ਵੀ ਲੱਗਦੇ ਨੇ ਹੱਥੋਂ ਕੜੀਆਂ ਨਿਕਲ ਗਈਆਂ ਕੜੀਆਂ ਨਿਕਲ ਗਈਆਂ
ਸੋਹਣੇ ਪਰਦੇ ਪਾਇਆ ਪੈਂਦੇ ਨਾ ਸਮਾਹਤ ਚੋਂ ਉੱਕ ਚੱਲਿਆ ਮੋਦੀਆਂ ਤੰਦਾਂ ਟੁੱਟ ਚੱਲੀਆਂ ਸਰਮਾਇਆ ਖੁਸ ਚੱਲਿਆ ਮੋਦੀਆਂ ਤੰਦਾਂ ਟੁੱਟ ਚੱਲੀਆਂ ਸਰਮਾਇਆ ਖੁਸ ਚੱਲਿਆ ਕੀ ਬਾਤ ਹੈ ਜੀ ਤੇਰਾ ਸਿੱਧੇ ਆ ਵਿੱਚ ਪਰਦੇ ਸਮੇਰੇ ਪਿੰਡ ਵਾਲੇ ਬੇੜ ਦੀ ਕੋਈ ਹੋਰ ਗੱਲ ਸੀ ਪਿੰਡ ਵਾਲੇ ਬੇੜ ਦੀ ਕੋਈ ਹੋਰ ਗੱਲ ਸੀ ਪਿੰਡਾਂ ਵਿੱਚ ਜੂਹਾਂ ਵਿੱਚ ਟਿੰਡਾਂ ਵਿੱਚ ਖੂਹਾਂ ਵਿੱਚ ਬੋਲਦੇ ਬਟੇਰੇ ਕੋਈ ਹੋਰ ਗੱਲ ਸੀ ਬੋਲਦੇ ਬਟੇਰੇ ਕੋਈ ਹੋਰ ਗੱਲ ਸੀ ਅੱਜ ਭਾਵੇਂ ਵੱਸਦੇ ਆ ਵਿੱਚ ਪਰਦੇਸਾਂ ਮੇਰੇ ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ ਉਹ ਪਿੰਡ ਵਾਲੇ ਵਿਹੜੇ ਦੀ ਕੋਈ ਹੋਰ ਗੱਲ ਸੀ ਇਸੇ ਚੀਜ਼ ਦੇ ਕਾਇਲ ਆ ਜੀ ਅਸੀਂ ਸਾਰੇ ਜਣੇ ਕੀ ਬਾਤ ਹੈ ਜੀ ਕੀ ਬਾਤ ਹੈ ਤੁਹਾਡਾ ਸਾਰਿਆਂ ਦਾ ਇੰਨਾ ਕੁ ਜ਼ਿਆਦਾ ਸ਼ੁਕਰੀਆ ਅਦਾ ਕਿ ਤੁਸੀਂ ਸਾਡੇ ਅੱਧੇ ਬੋਲ ਤੇ ਤੁਸੀਂ ਸਹੀ ਗੱਲ ਹੈ ਇੱਕ ਇੱਕ ਜਿੰਨਾ ਤੁਸੀਂ ਇੱਕ ਇੱਕ ਕਦਮ ਜਿਹੜਾ ਚੱਲ ਕੇ ਆਏ ਹੋ ਉਹ ਮੈਂ ਇਕੱਲਾ ਨਹੀਂ ਕਹਿ ਰਿਹਾ ਸਾਡੇ ਸਾਰਿਆਂ ਦੇ ਸਿਰ ਮੱਥੇ ਆ ਕਿਉਂਕਿ ਤੁਸੀਂ ਉਹ ਹੋ ਸਾਡੇ ਤੁਸੀਂ ਸਾਡੀ ਉਹ ਆਵਾਜ਼ ਹੋ ਜਿਹਨੇ ਇਸ ਮੈਸੇਜ ਨੂੰ ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਐਡਾ ਵੱਡਾ ਹੋਕਾ ਬਣਾ ਕੇ ਅੱਗੇ ਦੁਨੀਆ 'ਚ ਪੇਸ਼ ਕਰਨਾ ਸੋ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਪਲੀਜ਼ ਇੱਕ ਵਾਰੀ ਸਾਰੇ ਮੀਡੀਆ ਵਾਸਤੇ ਤਾੜੀਆਂ ਮਾਰੋ ਮੀਡੀਆ ਵਾਲਿਆਂ ਵਾਸਤੇ ਸਾਰੇ ਮੀਡੀਆ ਵਾਸਤੇ ਰੋ ਸਾਰਾ ਮੀਡੀਆ ਜੁਦਾ ਵਾਸਤੇ ਰੋ ਵੇ ਜਿੰਨੀ ਦੇਰ ਜੀ ਕਰਦੇ ਇਹੀ ਤਾਂ ਅਸੀਂ ਦਿਖਾਇਆ ਫਿਲਮ ਇਹੀ ਤਾਂ ਦਿਖਾਇਆ ਫਿਲਮ ਚ ਇਹ ਗੱਲ ਪੰਜਾਬ ਦੀ ਬੱਲੇ ਬੱਲੇ ਦੋਨੇ ਪੰਜਾਬਾਂ